ਸ਼ੇਵ ਕੁਮਾਰ ਬਟਾਲਵੀ ਦੁਆਰਾ ਲਿਖੇ ਮਹਾਕਾਵ ਲੂਣਾ ਦਾ 8ਵਾਂ ਅੰਕ ਇੱਕ ਬਹੁਤ ਖੁੱਲੇ ਮੈਦਾਨ ਵਿੱਚ ਭੀੜ ਜੁੜੀ ਹੋਈ ਹੈ ਸਾਰਾ ਸ਼ਹਿਰ ਹਮ-ਹਮਾ ਕੇ ਟੁਕਿਆ ਹੈ ਇੱਕ ਪਾਸੇ ਰਾਜਾ ਸਲਵਾਨ ਲੂਣਾ ਤੇ ਉਹਦੇ ਦਰਬਾਰੀ ਬੈਠੇ ਹਨ ਪੂਰਨ ਉਸ ਭੀੜ ਦੇ ਵਿਚਕਾਰ ਖੜਾ ਹੈ ਜਲਾਦ ਉਸ ਦੇ ਪਿੱਛੇ ਨੰਗੀਆਂ ਤਲਵਾਰਾਂ ਫੜੀ ਖੜੇ ਹਨ ਪੂਰਨ ਦੇ ਪੈਰਾਂ ਵਿੱਚ ਬੇੜੀਆਂ ਪਈਆਂ ਹਨ ਇੱਕ ਅਜੀਬ ਕਿਸਮ ਦਾ ਸ਼ੋਰ ਮਚਿਆ ਹੋਇਆ ਹੈ ਇੱਕ ਪਾਸਿਓ ਇਛਰਾ ਭੀੜ ਨੂੰ ચીਰਦੀ ਹੋਈ ਪੂਰਨ ਵੱਲ ਵੱਧਦੀ ਹੈ ਇਛਰਾ ਪੂਰਨ ਕੀ ਮੇਰਾ ਪੂਰਨ ਠੀਕ ਅਪੂਰਨ ਹੈ ਪੂਰਨ ਹਾਂ ਮਾ ਤੇਰਾ ਪੂਰਨ ਠੀਕ ਅਪੂਰਨ ਹੈ ਇੱਥੇ ਜੋ ਅਪੂਰਨ ਸੋਹੀ ਪੂਰਨ ਹੈ ਇੱਥੇ ਜੋ ਵੀ ਪੂਰਾ ਸਦਾ ਅਧੂਰਾ ਹੈ ਇੱਥੇ ਕੋਈ ਵੀ ਸੱਚ ਨਹੀਂ ਸਭ ਕੂੜਾ ਹੈ ਇੱਥੇ ਜੋ ਪਰਤਖ ਹੈ ਉਸ ਵਿੱਚ ਓਲਾ ਹੈ ਇੱਥੇ ਜਿਸ ਦੀ ਹੋਂਦ ਹੈ ਉਸ ਦੀ ਹੋਂਦ ਨਹੀਂ ਇੱਥੇ ਜਿਸ ਦਾ ਰੰਗ ਹੈ ਉਸ ਦਾ ਰੰਗ ਨਹੀਂ ਇੱਥੇ ਜਿਸ ਦੇ ਅੰਗ ਨੇ ਸੋ ਨਿਰ ਅੰਗਾ ਹੈ ਇੱਥੇ ਜੋ ਜਿਉਂਦਾ ਹੈ ਸੋ ਹੀ ਮਰਿਆ ਹੈ ਇੱਥੇ ਜੋ ਚੱਲਦਾ ਹੈ ਸੋ ਹੀ ਖੜਿਆ ਹੈ ਇਛਰਾ ਕੀ ਮੇਰਾ ਪੂਰਨ ਸੱਚਮੁੱਚ ਹੀ ਤਾਂ ਦੋਸ਼ੀ ਹੈ ਕੀ ਮੇਰੇ ਦੁੱਧ ਦੀ ਜਾਤ ਵੀ ਨਿਕਲੀ ਹੋਛੀ ਹੈ ਪੂਰਨ ਮਾਏ ਤੇਰੇ ਦੁੱਧ ਦਾ ਕੋਈ ਦੋਸ਼ ਨਹੀਂ ਕਿਸੇ ਵੀ ਜਨਣੀ ਦੇ ਦੁੱਧ ਅੰਦਰ ਖੋਟ ਨਹੀਂ ਪਰ ਹਰ ਜਨਣੀ ਮਾਏ ਐਸਾ ਮੰਦਰ ਹੈ ਜਿਹਦੇ ਮੋਹਾਣੀ ਬੜਦੀ ਕੋਈ ਜੋਤ ਨਹੀਂ ਇਸ ਮੰਦਰ ਦੀ ਪ੍ਰਕਰਮਾ ਵਿੱਚ ਹਨੇਰਾ ਹੈ ਚਾਮ ਛੜਿਕਾਂ ਕੀਤਾ ਜਿਸ ਵਿੱਚ ਡੇਰਾ ਹੈ ਇਸ ਦੁਨੀਆ ਵਿੱਚ ਗਰਜ ਵੰਦ ਕੁਝ ਪੰਛੀ ਰਹਿੰਦੇ ਦਿਨ ਹੋਵੇ ਤਾਂ ਚੋਗ ਚੁਗਣ ਖੇਤੀ ਉੱਡ ਜਾਂਦੇ ਸ਼ਾਮ ਢਲੇ ਤਾਂ ਮੁੜ ਕੇ ਆਉਂਦੇ ਆਪਸ ਦੇ ਵਿੱਚ ਲੜਦੇ ਭੜਦੇ ਸ਼ੋਰ ਮਚਾਉਂਦੇ ਵਿੱਠਾਂ ਬੈਠਦੇ ਕੱਖ ਉਡਾਉਂਦੇ ਆਪਣੇ ਆਪਣੇ ਘੁਰਨੇ ਮਲ ਕੇ ਰਾਤ ਲੰਗਾਉਂਦੇ ਤੇ ਇਹਨਾਂ ਦੇ ਬੋਟ ਅਲੂਏ ਇਹਨਾਂ ਦੀ ਨਾ ਸਮਝੀ ਕਾਰਨ ਆਲਣਿਆਂ 'ਚੋਂ ਡਿੱਗ ਮਰ ਜਾਂਦੇ ਤੇ ਉਹਨਾਂ ਨੂੰ ਕੀੜੇ ਖਾਂਦੇ ਮੈਂ ਵੀ ਉਸ ਤਰ੍ਹਾਂ ਦਾ ਕੋਈ ਬੋਟ ਹਾਂ ਜਿਹੜਾ ਨੀੜੋਂ ਜੂਨ ਨਖੰਬੀ ਵਿੱਚ ਡਿੱਗ ਜਾਏ ਤੇ ਜੋ ਜਿਉਂਦਾ ਹੀ ਮਰ ਜਾਏ ਭੌਣ ਕੀੜਿਆਂ ਦਾ ਰਲ ਜਿਸ ਨੂੰ ਆਪਣੀਆਂ ਖੁੱਡਾਂ ਤੱਕ ਲੈ ਜਾਏ ਖੁੱਡਾਂ ਉੱਤੇ ਪਿਆ ਪਿਆ ਜੋ ਬੋ ਛੱਡੇ ਤੇ ਗਲ ਤੱਕ ਜਾਏ ਇਛਰਾ ਪੂਰਨ ਤੇਰੀ ਬਾਤ ਸੁਲਗਦੀ ਤੇਰੀ ਮਾਂ ਤੋਂ ਸੁਣੀ ਨਾ ਜਾਏ ਪੁੱਤਰਾ ਮੇਰੇ ਦੁੱਧ ਦੀ ਮਮਤਾ ਅਜ ਮੇਰੇ ਤੋਂ ਪਈ ਸ਼ਰਮਾਏ ਮਮਤਾ ਦੀ ਥਾਂ ਲੱਜਿਆ ਦੀ ਵਿਓ ਕਿਰ ਕਿਰ ਜਾਏ ਤੇਰੀ ਮਾਂ ਹੀ ਤੇਰੀ ਮਾਂ ਦੀ ਕੋਖ ਨੂੰ ਪਈ ਫਟਕਾਰਾਂ ਪਾਏ ਪੁੱਤਰਾ ਆਪਣੀ ਮਾਂ ਸੰਗ ਅੜਿਆ ਤੂੰ ਕਿਸ ਜਨਮ ਦੇ ਪਾਪ ਕਮਾਏ ਆਪਣੀ ਮਾਂ ਦੇ ਦੁੱਧ ਨੂੰ ਤਾ ਕੇ ਕਦੇ ਕਿਸੇ ਨਾ ਸੁੱਖ ਹੰਡਾਏ ਚਿੱਟੀ ਢੂਮ ਜਨਾਨੀ ਖਾਤਰ ਕਿਸ ਲਈ ਐਡੇ ਪਾਪ ਕਮਾਏ ਲੂਣਾ ਤੋਂ ਵੱਧ ਲੱਖਾਂ ਫਿਰਦੇ ਹੁਸਨ ਚੰਦ ਰਿਆ ਦੂਣ ਸਵਾਏ ਇੱਕ ਵਾਰੀ ਤੂੰ ਹਾਮੀ ਭਰਦਾ ਦੇਂਦੀ ਤੈਨੂੰ ਮੈਂ ਪਰਨਾਏ ਮੈਨੂੰ ਕੁਝ ਵੀ ਸਮਝ ਨਾ ਆਏ ਮਾਂ ਪੁੱਤਰਾ ਕਦ ਨਿਉ ਨੇ ਲਾਏ ਨਿਝ ਜੰਮੇ ਸੰਤਾਨ ਅਵੱਲੀ ਜਿਹੜੀ ਕੁੱਲ ਨੂੰ ਦਾਗ ਲਗਾਏ ਪੁਰਨ ਮਾਇਨੀ ਸੁਣ ਮੇਰੀਏ ਮਾਇ ਜੋ ਜਨਣੇ ਦੀ ਜੂਨ ਹੰਡਾਏ ਜੋ ਇਉ ਲज्जਤ ਹੋ ਮਰ ਜਾਏ ਹਰ ਮਾਂ ਦੇ ਦੁੱਧ ਦਾ ਪਰਸ਼ਾਵਾ ਮਾਂ ਦੇ ਦੁੱਧ ਨੂੰ ਭੰਡਣ ਆਏ ਇੱਥੇ ਹਰ ਕੋਈ ਪਾਪ ਕਮਾਏ ਵਾਕਫ ਨਾ ਵਾਕਫ ਹਰ ਚਿਹਰਾ ਇੱਕ ਦੂਜੇ ਦਾ ਪਿੰਡਾ ਖਾਏ ਇੱਕ ਦੂਜੇ ਦੇ ਨਕਸ਼ ਹੰਡਾਏ ਹਰ ਪਿੰਡੇ ਦੇ ਰੂਪ ਦੀ ਮਧੁਰਾ ਹਰ ਕੋਈ ਇੱਥੇ ਪੀਣਾ ਚਾਹੇ ਹਰ ਪਿੰਡੇ ਦਾ ਰੰਗ ਸੁਲਗਦਾ ਹਰ ਪਿੰਡੇ ਤੇ ਹੀ ਚੜ ਜਾਏ ਇੱਥੇ ਇਕ ਨਰ ਨਾਰ ਸਮੂਹ ਦਾ ਜੋਬਨ ਮਾਣੇ ਤੇ ਇਕ ਨਾਰੀ ਹਰ ਇਕ ਨਰ ਦੀ ਮਹਿਕ ਹੰਡਾਏ ਹਰ ਪਿੰਡਾ ਅਵਚੇਤਨ ਕਾਮਥੀ ਭੋਗ ਰਚਾਏ ਮੱਥੇ ਦੀ ਰੰਡੀ ਨੂੰ ਕਦੇ ਵੀ ਚੈਨ ਨਾ ਆਏ ਦੇ ਵਿਹੁਣੀ ਦੇ ਦੀ ਸੇਜਾ ਮੰਨਣ ਜਾਏ ਸੁਪਨ ਦੋਸ਼ ਰਾਤਾਂ ਲਈ ਹਰ ਕੋਈ ਸੇਜ ਵਸਾਏ ਇੱਥੇ ਸਭੇ ਕਾਮਦੇਵ ਦੀ ਜੂਨੇ ਆਏ ਆਪਣੇ ਆਪਣੇ ਚਿੱਲੇ ਉੱਪਰ ਮਦਮੱਖੀਆਂ ਦੇ ਤੰਦ ਚੜਾਏ ਅੱਖਾਂ ਉੱਪਰ ਪੱਟੀ ਬਨ ਕੇ ਫੁੱਲ ਪੱਤੀਆਂ ਦੇ ਤੀਰ ਸਜਾਏ ਸਭ ਛੱਦਾ ਦੀ ਕੋਖੋਂ ਜਾਏ ਇਛਰਾ ਪੂਰਨ ਇਸ ਤੋਂ ਪਹਿਲਾਂ ਕਿ ਇਹ ਬਾਤ ਸੁਲਗ ਦੀ ਸੁਲਗ ਹੀ ਜਾਏ ਤੇਰੀ ਦੇਹ ਨੂੰ ਫੂਕ ਜੜਾਏ ਤੈਨੂੰ ਅੰਗ ਹੀਣਾ ਕਰ ਜਾਏ ਮੈਂ ਚਾਹੁੰਦੀ ਹਾਂ ਮੇਰਾ ਪੂਰਨ ਇਸ ਪਾਪ ਤੋਂ ਮੁੱਕਰ ਜਾਏ ਮੇਰੇ ਦੁੱਧ ਦੀ ਪੱਤ ਬਚਾਏ ਮੇਰੀ ਕੁੱਖ ਨੂੰ ਲਾਜ ਨਾ ਲਾਏ ਪੂਰਨ ਮਾਏ ਇਸ ਧਰਤੀ ਦੇ ਜਾਏ ਸਭ ਲੱਜਿਆ ਦੀ ਜੁਨੇ ਆਏ ਇੱਥੇ ਹਰ ਕੋਈ ਆਪਣੀ ਨਜ਼ਰ ਚੋਂ ਇਉਂ ਡਿੱਗ ਜਾਏ ਕਿ ਸਾਨੂੰ ਆਪਣਾ ਆਪ ਨਾ ਆਪਣੇ ਕੋਲ ਬਿਠਾਏ ਸਾਥੋਂ ਸਾਡਾ ਆਪਣਾ ਆਪਾ ਨਜ਼ਰ ਬਚਾਏ ਸਾਥੋਂ ਸਾਡੇ ਭੇਤ ਛੁਪਾਏ ਆਪਾ ਆਪਣੇ ਕੋਲੋਂ ਡਰਦਾ ਕਿਤਰੇ ਸਾਨੂੰ ਭੰਡ ਨਾ ਆਏ ਸਾਨੂੰ ਸਾਥੋਂ ਹੀ ਬੋ ਆਏ ਇੱਥੇ ਸਭ ਕੁਝ ਜੰਮਣੋਂ ਪਹਿਲਾਂ ਹੀ ਮਰ ਜਾਏ ਮਰ ਕੇ ਹੀ ਤਾਂ ਹਰ ਕੋਈ ਇਸ ਧਰਤੀ ਤੇ ਆਏ ਆਪਣੀ ਆਪੇ লাশ ਨੂੰ ਆਪਣੇ ਮੋਢੀ ਚਾ ਕੇ ਹਰ ਕੋਈ ਆਪਣੀ ਆਪਣੀ ਇੱਥੇ ਔਦ ਹੰਡਾਏ ਮਿੱਟੀ ਨੂੰ ਬਸ ਮਿੱਟੀ ਖਾਏ ਮਿੱਟੀ ਨੂੰ ਮਿੱਟੀ ਪਰਨਾਏ ਮਿੱਟੀ ਗਰਭਤੀ ਹੋ ਜਾਏ ਮਿੱਟੀ ਜੰਮੇ ਤੇ ਮਰ ਜਾਏ 84 ਦਾ ਚੱਕਰ ਲਾਏ ਮਿੱਟੀ ਮਨੋਖ ਨਾਮ ਧਰਾਏ ਮਿੱਟੀ ਸਾਰੇ ਪਾਪ ਕਮਾਏ ਮਿੱਟੀ ਦੀ ਕੁਝ ਸਮਝ ਨਾ ਆਏ ਕਿਸ ਮੰਤਵ ਲਈ ਜੰਮੇ ਜਾਏ ਇਸ ਦੀ ਮਿੱਥਿਆ ਕਹੀ ਨਾ ਜਾਏ ਚੰਗਾ ਹੈ ਜੇ ਮੇਰੀ ਮਿੱਟੀ ਇਸ ਜਨਮ ਤੋਂ ਮੁਕਤੀ ਪਾਏ ਤੇ ਨਿਰਲज्जਤ ਹੀ ਮਰ ਜਾਏ ਮੇਥੋਂ ਮੈਨੂੰ ਲਾਜ ਨਾ ਆਏ ਪੂਰਨ ਹਰ ਜੀਵਨ ਦਾ ਇੱਕ ਪ੍ਰਤੀਕ ਹੈ ਮਾਏ ਪਿਤਾ ਜਿਦਾ ਸਲਵਾਨ ਸਦਾ ਵਾਰਿਸ ਸਦਵਾਏ ਪਰ ਜੀਵਨ ਨੂੰ ਸਮਝ ਨਾ ਪਾਏ ਤੇ ਇਛਰਾ ਹਰ ਜੀਵਨ ਦੀ ਜਨਣੀ ਕਹਿਲਾਏ ਜਨਣੀ ਜੋ ਜੀਵਨ ਨੂੰ ਆਪਣੀ ਰਤ ਪਲਾਏ ਪੀੜ ਦੀ ਉਮਰਾ ਭੋਗਣ ਆਏ ਤੇ ਲੂਣਾ ਜੀਵਨ ਦੇ ਰਾਹ ਦੀ ਐਸੀ ਝਟਕਣ ਐਸੀ ਅੜਚਣ ਜਿਹੜੀ ਜੀਵਨ ਨੂੰ ਖਾ ਜਾਏ ਤੁਰਤੋਂ ਆਵੇ ਲਿਖੀ ਲਖਾਈ ਐਸਾ ਰੋੜਾ ਐਸਾ ਪੱਥਰ ਚਾਹਾਂ ਅਣ ਚਾਹਾਂ ਵੀ ਜਿਸ ਸੰਗ ਹਰ ਕੋਈ ਐਸਾ ਠੇਡਾ ਖਾਏ ਜੀਵਨ ਅੰਗਹੀਣ ਕਰ ਜਾਏ ਜੀਵਨ ਚੋਂ ਜੀਵਨ ਮਰ ਜਾਏ ਫਿਰ ਜੀਵਨ ਨੂੰ ਕੁਝ ਨਾ ਸੁਜੇ ਸੂਰਜ ਗਿਣਗਣ ਉਮਰ ਲੰਗਾਏ ਆਪੇ ਤੋਂ ਨਫਰਤ ਹੋ ਜਾਏ ਲੋਕਾਂ ਦਾ ਉਹਨੂੰ ਸਾਥ ਨਾ ਪਾਏ ਕੰਡੇ ਤੋਂ ਕੰਡਾ ਨਾ ਲੱਗੇ ਫੁੱਲਾਂ ਚੋਂ ਖੁਸ਼ਬੂ ਨਾ ਆਏ ਮੁਰ ਜੀਵਨ ਚੋਂ ਜੀਆ ਨਾ ਜਾਏ ਉਸ ਨੂੰ ਆਪਣਾ ਆਪਾ ਖਾਏ ਮੈਂ ਅੱਗ ਦੀ ਬਾਤ ਸੁਲਗਦੀ ਮੈਂ ਚਾਹੁੰਦਾ ਹਾਂ ਸੁਲਗ ਹੀ ਜਾਏ ਮੈਨੂੰ ਅੰਗ ਹੀਣ ਕਰ ਜਾਏ ਤਾਂ ਜੋ ਕੋਈ ਸਲਵਾਨ ਮੋੜ ਨਾ ਧੀ ਪਰਣਾਏ ਕੋਈ ਬਾਬਲ ਨਾ ਆਪਣੀ ਧੀ ਦਾ ਪਿੰਡਾ ਖਾਏ ਤਾਂ ਜੋ ਹਰ ਕੋਈ ਆਪਣਾ ਆਪਣਾ ਹਾਨ ਹੰਡਾਏ ਧੀ ਪਰਨਾਈ ਬਾਬਲ ਬੇੜੇ ਨਾ ਮੁੜ ਜਾਏ ਤਾਂ ਜੋ ਮੁੜ ਕੋਈ ਇਛਰਾ ਨਾ ਜਿਉਂਦੀ ਮਰ ਜਾਏ ਕੋਈ ਧੀ ਮੋੜ ਬਾਬਲ ਦੀ ਪੱਗ ਨੂੰ ਮੈਲ ਨਾ ਲਾਏ ਮੋੜ ਨਾ ਕੋਈ ਲੂਣਾ ਮੰਗੇ ਅੰਗ ਪਰਾਏ ਕਿਸੇ ਵੀ ਲੂਣਾ ਦਾ ਮੋੜ ਜੋ ਬਨ ਨਾ ਰੜ ਜਾਏ ਤਨ ਦੇ ਕੇ ਮੁੜ ਇਥੇ ਨਾ ਕੋਈ ਤਨ ਨੂੰ ਖਾਏ ਮੁੜ ਨਾ ਕੋਈ ਪੂਰਨ ਅੰਗ ਹੀਣ ਹੋ ਜਾਏ ਕੋਈ ਪਿਤਾ ਨਾ ਮੜ ਪੁੱਤਰ ਦੇ ਅੰਗ ਕਟਾਏ ਕੋਈ ਪੂਰਨ ਮੁੜ ਪਿਆਰ ਵਿ슌ਨਾ ਨਾ ਮਰ ਜਾਏ ਕੋਈ ਪੂਰਨ ਮੁੜ ਜੀਵਨ ਜੀਉਣੋ ਮੂਹ ਨਾ ਚਾਏ ਫਿਰ ਕੋਈ ਪੂਰਨ ਪੂਰਨ ਤੋਂ ਨਾ ਨਫ਼ਰਤ ਖਾਏ ਫਿਰ ਕੋਈ ਪੂਰਨ ਪੂਰਨ ਕੋਲੋਂ ਨਾ ਡਰ ਜਾਏ ਫਿਰ ਪੂਰਨ ਨੂੰ ਪੂਰਨ ਕੋਲੋਂ ਬੋਨਾ ਆਏ ਇਸ ਧਰਤੀ ਦਾ ਹਰ ਬੰਦਾ ਇੱਕ ਬੰਦਾ ਹੋਵੇ ਇਸ ਧਰਤੀ ਦੀ ਹਰ ਨਾਰੀ ਨਾਰੀ ਕਹਲਾਈ ਮੈਂ ਚਾਹੁੰਦਾ ਪੂਰਨ ਮਰ ਜਾਏ ਮਰ ਕੇ ਐਸਾ ਚਿੰਨ ਬਣ ਜਾਏ ਜਿਸ ਨੂੰ ਪੜ ਸੁਣ ਕੇ ਹਰ ਕੋਈ ਆਪਣੇ ਰਾਹ ਤੋਂ ਭਟਕ ਨਾ ਜਾਏ ਸਲਵਾਨ ਤੇ ਲੂਣਾ ਪੂਰਨ ਤੇ ਇਛਰਾਂ ਵੱਲ ਵੱਧਦੇ ਹਨ ਸਲਵਾਨ ਇਛਰਾਂ ਇਹ ਕੀ ਪਾਪ ਕਮਾਇਆ ਨਿੱਜ ਜ਼ਮੀਂਦਾਰੋ ਐਸਾ ਜਾਇਆ ਜਿਸ ਤੇਰੀ ਕੋਖ ਦੀ ਪੀੜ ਨੂੰ ਭੰਡਿਆ ਤੇ ਮੈਨੂੰ ਛੱਜੀ ਚਾੜ ਛਟਾਇਆ ਖੌਰੇ ਕਿਹੜੇ ਪਾਪ ਦੇ ਕਾਰਨ ਇਹ ਮੈਨੂੰ ਲੇਖਾ ਦੇਣਾ ਆਇਆ ਢਿੱਡ ਦਾ ਜੰਮਿਆ ਜਾਇਆ ਜਣਿਆ ਆਪਣੇ ਹੱਥੀਂ ਕਿਸ ਮਰਵਾਇਆ ਅੱਜ ਦੇ ਦਿਨ ਦਾ ਸੂਰਜ ਖੌਰੇ ਕਿਸ ਮੇਰੇ ਲੇਖੀ ਸੀ ਲਖਵਾਇਆ ਅੱਜ ਦੇ ਸੂਰਜ ਪਿੱਛੋਂ ਮੇਰਾ ਹਰ ਸੂਰਜ ਹੋਸੀ ਕਲਖਾਇਆ ਮੇਰੀ ਬਚ ਗਈ ਲਜਤ ਉਮਰਾ ਤੋਂ ਹਰ ਦਿਨ ਹੋਸੀ ਸ਼ਰਮਾਇਆ ਮੇਰੇ ਬਚ ਗਏ ਸਾਹਾਂ ਕੋਲੋਂ ਹੁਣ ਨਾ ਜਾਂਦਾ ਸਿਰ ਨੂੰ ਚਾਇਆ ਅੱਜ ਤੋਂ ਨੀਮੀ ਪਾ ਕੇ ਲੰਘੂ ਮੇਥੋਂ ਮੇਰਾ ਆਪਣਾ ਸਾਇਆ ਏ ਮੇਰੇ ਦਾਤਾ ਕੈਸਾ ਸੂਰਜ ਅੱਜ ਤੂੰ ਮੇਰੀ ਝੋਲੀ ਪਾਇਆ ਅੱਜ ਦੀ ਧੁੱਪ ਵਿੱਚ ਰੰਗ ਵਿਹੂਣਾ ਇਹ ਕਿਹੜਾ ਅੱਠਵਾਂ ਰੰਗ ਰਲਾਇਆ ਜਿਹੜਾ ਰੰਗ ਨਮੋਸ਼ੀ ਬਣ ਕੇ ਅੱਜ ਮੇਰੀ ਪ੍ਰਤਿਬਾ ਤੇ ਛਾਇਆ ਜਿਹੜਾ ਰੰਗ ਉਦਾਸੀ ਬਣ ਕੇ ਅੱਜ ਇਸ ਧਰਤੀ ਦੇ ਘਰ ਜਾਇਆ ਜਿਹੜਾ ਰੰਗ ਖਮੋਸ਼ੀ ਬਣ ਕੇ ਚੌਂ ਕੂਟਾਂ ਨੂੰ ਰੰਗਣ ਆਇਆ हे दाता ਇੱਕ ਕੈਸਾ ਰੰਗ ਹੈ ਮੈਨੂੰ ਕੁਝ ਵੀ ਸਮਝ ਨਾ ਆਇਆ ਪ੍ਰਭ ਜੀ ਅੱਜ ਮੈਂ ਆਪੇ ਤੋਂ ਸ਼ਰਮਿੰਦਾ ਹਾਂ ਪ੍ਰਭ ਜੀ ਅੱਜ ਮੈਂ ਇਛਰਾਂ ਤੋਂ ਸ਼ਰਮਿੰਦਾ ਹਾਂ ਪ੍ਰਭ ਜੀ ਅੱਜ ਮੈਂ ਲੂਣਾ ਤੋਂ ਸ਼ਰਮਿੰਦਾ ਹਾਂ ਪ੍ਰਭ ਜੀ ਅੱਜ ਮੈਂ ਲੋਕਾਂ ਤੋਂ ਸ਼ਰਮਿੰਦਾ ਹਾਂ ਪ੍ਰਭ ਜੀ ਮੈਂ ਮਰ ਚੁੱਕਿਆ ਹਾਂ ਪਰ ਜਿੰਦਾ ਹਾਂ ਦਾਤਾ ਜੀ ਮੈਂ ਐਡਾ ਕੀ ਪਾਪ ਕਮਾਇਆ ਅੱਜ ਦਾ ਬਣਦਾ ਕਾਲਾ ਸੂਰਜ ਔਦ ਮੇਰੀ ਦੇ ਵੇੜੇ ਆਇਆ ਇਸ ਸੂਰਜ ਤੋਂ ਪਹਿਲਾ ਸੂਰਜ ਕਿਉਂ ਮੇਰਾ ਕਾਲਣਾ ਬਣ ਕੇ ਤਾਇਆ ਪੂਰਨ ਵੱਲ ਸੰਕੇਤ ਕਰਕੇ हे ਮੇਰੀ ਨੀਲੀ ਨਾੜ ਦੇ ਗੰਦੇ ਰક્ત ਦੀ ਕਿਰਿਆ हे ਇਛਰਾਂ ਦੇ ਦੁਰਗੰਧਤ ਜਏ ਸਾਹ ਦੇ ਸਾਇ ਕੇਹੀ ਕੁਲਛਣੀ ਕੜੀ ਤੂੰ ਕਲਯੁਗ ਬਣ ਕੇ ਜਾਇਆ ਮੈਨੂੰ ਜਗ ਵਿੱਚ ਨੀਮਾ ਪਾਇਆ ਮੇਰੀ ਕੁੱਲ ਨੂੰ ਦਾਗ ਲਗਾਇਆ हे ਮੇਰੀ ਕੂੜ ਕਲੰਕਤ ਦੂਸ਼ਤ ਛਣ ਦੀ ਰਚਨਾ ਕੀ ਤੂੰ ਮੇਰਾ ਖੂਨ ਹੈ ਜਾਂ ਹੈ ਖੂਨ ਪਰਾਇਆ ਤੇਰੇ ਚੋਂ ਮੈਨੂੰ ਮੇਰਾ ਸੂਰਜ ਨਜ਼ਰ ਨਾ ਆਇਆ ਤੇਰੇ ਚੋਂ ਇਸ ਯੁਗ ਦੀ ਸੰਸਕ੍ਰਿਤੀ ਨਾ ਬੋਲੇ ਤੇਰੇ ਚੋਂ ਇਸ ਯੁਗ ਦਾ ਧਰਮ ਨਾ ਨਜ਼ਰੀ ਆਇਆ ਕੀ ਤੂੰ ਅੱਜ ਵੀ ਪੱਥਰ ਦੇ ਯੁੱਗ ਵਿੱਚ ਵਸਦਾ ਹੈ ਕਿ ਤੈਨੂੰ ਮਾਂ ਦੀ ਦੇਹ 'ਚੋਂ ਪਾਪ ਹੈ ਨਜ਼ਰ ਆਇਆ ਮਾਂ ਨੂੰ ਮੈਲਾ ਹੱਥ ਹਿਲਾਇਆ ਦੁੱਧ ਦਾ ਤੂੰ ਰਿਸ਼ਤਾ ਠੁਕਰਾਇਆ ਪੂਰਨ ਇੱਥੇ ਹਰ ਯੁੱਗ ਪੱਥਰ ਦੇ ਯੁੱਗ ਵਿੱਚ ਰਹਿੰਦਾ ਹੈ ਇੱਥੇ ਹਰ ਯੁੱਗ ਪੱਥਰ ਯੁੱਗ ਦੇ ਵਿੱਚ ਰਹੇਗਾ ਹਰ ਯੁੱਗ ਆਪਣੀ ਸੰਸਕ੍ਰਿਤੀ ਨੂੰ ਆਪਣੀ ਦਾਸੀ ਸਦਾ ਕਹੇਗਾ ਮਾਨਵ ਸਦਾ ਅਸਭਿਆ ਰਿਹਾ ਹੈ ਮਨ ਦਾ ਸਦਾ ਸਬਿਆ ਰਹੇਗਾ ਦੇ ਦੇ ਮੰਦਰ ਨੂੰ ਹਰ ਯੁਗ ਹੀ ਆਪਣਾ ਆਪਣਾ ਧਰਮ ਕਹੇਗਾ ਮੋਹ ਮਾਇਆ ਦੀ ਪੰਜ ਵਟੀ ਵਿੱਚ ਸਭ ਨੂੰ ਸੋਨ ਮਿਰਗ ਛਲੇਗਾ ਰੋਜ਼ ਕਿਸੇ ਨਾ ਕਿਸੇ ਨਖਾਂ ਦਾ ਹਰ ਯੁਗ ਦੇ ਵਿੱਚ ਨੱਕ ਕਟੇਗਾ ਇੱਕ ਯੁਗ ਵਿੱਚ ਸੀ ਰਾਵਣ ਮਰਿਆ ਇੱਕ ਯੁਗ ਦੇ ਵਿੱਚ ਰਾਮ ਮਰੇਗਾ ਇੱਕ ਯੁਗ ਵਿੱਚ ਹੈ ਪੂਰਨ ਦੋਸ਼ੀ ਇੱਕ ਯੁਗ ਵਿੱਚ ਸਲਵਾਨ ਬਣੇਗਾ ਇੱਥੇ ਇੱਕੋ ਪਾਪ ਹੈ ਬਚਿਆ ਇੱਥੇ ਇੱਕੋ ਪਾਪ ਬਚੇਗਾ ਮਾਨਵ ਦੇ ਇੱਥੇ ਦਿਲ ਦਾ ਹਨੇਰਾ ਸਦਾ ਰਿਹਾ ਹੈ ਸਦਾ ਰਹੇਗਾ ਕਾਲਾ ਸੂਰਜ ਰੋਜ਼ ਚੜ੍ਹੇਗਾ ਸਲਵਾਨ ਕੀ ਤੂੰ ਇਹ ਕਹਿਣਾ ਹੈ ਚੌਂਦਾ ਕਿ ਤੂੰ ਬਿਲਕੁਲ ਨਿਰਦੋਸ਼ਾ ਹੈ ਪੂਰਨ ਇੱਥੇ ਕੋਈ ਨਿਰਦੋਸ਼ ਨਹੀਂ ਹੈ ਨਾ ਇੱਥੇ ਕੋਈ ਦੋਸ਼ਮਾਨ ਹੈ ਚੌਂ ਗਿਰਦੇ ਦੀ ਮਜਬੂਰੀ ਹੈ ਮਜਬੂਰੀ ਦਾ ਦੋਸ਼ ਨਾਮ ਹੈ ਸਲਵਾਨ ਐ ਕੋਲਤਾ ਦੀ ਕੋਖ ਦੇ ਜਾਏ ਐਡੀ ਕਿਹੜੀ ਮਜਬੂਰੀ ਸੀ ਕਿ ਤੈਨੂੰ ਆਪਣੀ ਮਾਂ ਦੇ ਦੁੱਧ ਚੋਂ ਕੋਝ ਦੇ ਕੀੜੇ ਨਜ਼ਰ ਆਏ ਕਿਉਂ ਤੇਰੇ ਹੱਥ ਨਾ ਕੋੜੇ ਹੋ ਗਏ ਜਿਹੜੇ ਉਸ ਦੀ ਦੇਹ ਨੂੰ ਲਾਏ ਪੂਰਨ ਇਸ ਪ੍ਰਸ਼ਨ ਦਾ ਉੱਤਰ ਸ਼ਾਇਦ ਕੋਈ ਵੀ ਪੁੱਤਰ ਨਾ ਦੇ ਪਾਏ ਇਸੇ ਦਾ ਨਾਮ ਮਜਬੂਰੀ ਹੈ ਜੋ ਗੱਲ ਨਿਰਸ਼ਬਦੀ ਰਹਿ ਜਾਏ ਨਿਰਸ਼ਬਦਾ ਸੱਚ ਦੋਸ਼ ਕਹਾਏ ਸਲਵਾਨ ਤਾਂ ਫਿਰ ਇਹ ਨਿਰਸ਼ਬਦਾ ਸੱਚ ਹੈ ਕਿ ਤੂੰ ਮਾਂ ਸੰਗ ਕੂੜ ਕਮਾਏ ਪੂਰਨ ਹਾਂ ਇਹ ਇੱਕ ਨਿਰਸ਼ਬਦਾ ਸੱਚ ਹੈ ਮਾਂ ਨੂੰ ਮੈਲੇ ਹੱਥ ਮੈ ਲਾਏ ਮਾਂ ਦੇ ਦੁੱਧ ਸੰਗ ਪਾਪ ਕਮਾਏ ਸਲਵਾਨ ਪੂਰਨ ਦੇ ਮੂੰਹ ਤੇ ਇੱਕ ਜ਼ੋਰ ਦੀ ਚਪੇੜ ਮਾਰਦਾ ਹੈ ਤੇ ਗੁੱਸੇ ਵਿੱਚ ਕੜਕਦਾ ਹੈ ਸਲਵਾਨ ਲੈ ਜਾਓ ਨਿਰਸ਼ਬਦ ਸੱਚ ਨੂੰ ਲੈ ਜਾਓ ਕਾਲੇ ਸੱਚ ਨੂੰ ਲਹੂ ਚ ਲਿਬੜੇ ਸ਼ਬਦਾਂ ਦੀ ਪੋਸ਼ਾਕ ਪਵਾਓ ਇਹਨੂੰ ਮੇਥੋਂ ਦੂਰ ਹਟਾਓ ਇਹਦਾ ਬੰਦ-ਬੰਦ ਕਟਵਾਓ ਗਿਰਜ਼ਾ ਨੂੰ ਇਹਦਾ ਮਾਸ ਖਵਾਓ ਕੁੱਤਿਆਂ ਅੱਗੇ ਹੱਡੀਆਂ ਪਾਓ ਅੰਗ ਹੀਣਾ ਅਜ ਕਰਕੇ ਇਹਨੂੰ ਅੰਨੇ ਖੂਵ ਚ ਸੁੱਟ ਕੇ ਆਓ ਲੂਣਾ ਮਹਾਰਾਜ ਕੁਝ ਰਹਿਮ ਕਰਾਓ ਇਹ ਬੱਚਾ ਹੈ ਬੁੱਧਹੀਣ ਹੈ ਇਸਤੇ ਐਡਾ ਜ਼ੁਲਮ ਨਾਟਾਓ ਸਲਵਾਨ ਹਟ ਜਾਓ ਮੈਨੂੰ ਹੱਥ ਨਾ ਲਾਓ ਜਨਤਾ ਰਹਿਮ ਕਰਾਓ ਰਹਿਮ ਕਰਾਓ ਇਛਰਾ ਮੇਰਾ ਪੁੱਤ નિર્ਦੋਸ਼ਾ ਹੈ ਇਸਤੇ ਐਵੇਂ ਦੋਸ਼ ਨਾ ਲਾਓ ਸਲਵਾਨ ਮੈਂ ਕਹਿੰਦਾ ਹਾਂ ਚੁੱਪ ਹੋ ਜਾਓ ਇਸ ਕਲੰਕਿਤ ਪੁੱਤ ਦੀ ਮਾਂ ਨੂੰ ਮੇਰੀ ਨਜ਼ਰੋਂ ਦੂਰ ਹਟਾਓ ਕੁਝ ਇਹਦੇ ਸਰ ਕੱਟਾ ਸੁੱਟੋ ਤੇ ਕੁਝ ਮੇਰੇ ਸਰਖੇ ਪਾਓ ਹਰ ਮਾਂ ਇਛਰਾ ਬਾਕਣ ਬਕਦੀ ਹਰ ਮਾਂ ਪੁੱਤ ਦੇ ਐਬ ਹੈ ਟਕਦੀ ਭਾਵੇਂ ਮਾਂ ਸੰਗ ਭੋਗ ਵੀ ਕਰ ਲੈ ਫਿਰ ਵੀ ਚਰਿੱਤਰਵਾਨ ਹੈ ਦਸਦੀ ਆਓ ਜਲਾਦੋ ਨੇੜੇ ਆਓ ਤਲਵਾਰ ਨੂੰ ਸਾਹਣੇ ਲਾਓ ਅੰਨੇ ਕਾਮ ਦੇ ਇਸ ਕੀੜੇ ਦੇ ਹੱਥਾਂ ਤੇ ਤਲਵਾਰ ਚਲਾਓ ਪੈਰਾਂ ਨੂੰ ਨਿਰਜੰਦ ਬਣਾਓ ਪੈਰ ਜਿਨ੍ਹਾਂ ਵਿੱਚ ਦੁਰਗੰਧੀ ਹੈ ਪੈਰ ਜੋ ਮਾਂ ਦੀ ਸੇਜੇ ਚੜ ਗਏ ਪਿਆਰ ਦੇ ਮਾਂ ਦੇ ਪਿਆਰ ਦਾ ਰਿਸ਼ਤਾ ਦੁਨੀਆ ਵਿੱਚ ਕਲੰਕਿਤ ਕਰ ਗਏ ਪੈਰ ਕਿ ਜਿਹੜੇ ਮੇਰੀ ਪਤ ਨੂੰ ਕਾਲੇ ਵਿਸ਼ੀਰ ਬਣ ਕੇ ਲੜ ਗਏ ਹੱਥ ਜਿਨ੍ਹਾਂ ਵਿੱਚ ਨਫ਼ਰਤ ਵੜਦੀ ਹੱਥ ਜੋ ਮੈਨੂੰ ਫਨੀਅਰ ਲਗਦੇ ਪੰਜ ਜੀਬੇ ਫੁਣਕਾਰੇ ਛੱਡਦੇ ਹੱਥ ਜੋ ਮੇਰੀ ਕੋਲ ਨੂੰ ਡਸ ਗਏ ਕਿਸਮਤ ਨੂੰ ਕਰ ਨੀਲਾ ਰੱਖ ਗਏ ਇਹ ਫਨੀਅਰ ਅਜ ਮਾਰ ਮਕਾਓ ਚੀਨਾ ਚੀਨਾ ਕਰ ਕਟਵਾਓ ਚੌ ਸਿਪ ਸੱਪਾਂ ਦੀਆਂ ਸਿਰੀਆਂ ਵਿੱਚੋਂ ਜੱਗ ਨੂੰ ਕੱਢ ਕੇ ਜ਼ਹਿਰ ਦਿਖਾਓ ਇਛਰਾ ਰਹਿਮ ਕਮਾਓ ਰਹਿਮ ਕਮਾਓ ਬੇਜੀਬੇ ਨੂੰ ਨਾ ਮਰਵਾਓ ਪੂਰਨ ਦੀ ਥਾ ਮੈਂ ਹਾਜ਼ਰ ਹਾਂ ਇਹਦੀ ਥਾ ਮੈਨੂੰ ਮਰਵਾਓ ਇਹ ਪਾਪੀ ਨਹੀਂ ਮੈਂ ਪਾਪਣ ਹਾਂ ਪਾਪ ਦੀ ਮਾਂ ਨੂੰ ਜੜੋਂ ਕਟਾਓ ਮੈਂ ਜਨਣੀ ਜਿਸ ਪਾਪ ਜਨਮਿਆ ਮੈਨੂੰ ਪਾਪ ਦੀ ਸਜ਼ਾ ਸੁਣਾਓ ਲੋਣਾ ਹਾਂ ਰਾਜਨ ਕੁਝ ਰਹਿਮ ਕਮਾਓ ਸਲਵਾਨ ਮੈਨੂੰ ਕੁਝ ਵੀ ਸਮਝ ਨਾ ਲੱਗਦੀ ਮੈਨੂੰ ਕੁਝ ਵੀ ਨਾ ਸਮਝਾਓ ਮੈਂ ਕਹਿੰਦਾ ਮੇਰੇ ਕੋਲ ਨਾ ਆਓ ਬਲਦੀ ਜਾਂਦੀ ਅਗਨ ਕਥਾ ਵਿੱਚ ਬਲਦੇ ਜਾਂਦੇ ਸ਼ਬਦ ਨਾ ਪਾਓ ਬਲਦੀ ਜਾਂਦੀ ਇਸ ਕਥਾ ਦਾ ਜਲਦੀ ਮੈਨੂੰ ਅੰਤ ਸੁਣਾਓ ਹੁਣ ਨਾ ਮੈਨੂੰ ਹੋਰ ਜੜਾਓ ਜਲਾਦੋ ਤਲਵਾਰ ਉਠਾਓ ਪਾਪ ਮਾਰ ਕੇ ਪੁੰਨ ਕਮਾਓ ਜਲਾਦ ਪੂਰਨ ਦੇ ਹੱਥ ਪੈਰ ਵੱਢ ਦਿੰਦੇ ਹਨ ਇਛਰਾ ਬੇਹੋਸ਼ ਹੋ ਕੇ ਡਿੱਗ ਪੈਂਦੀ ਹੈ ਪੂਰਨ ਦੀ ਤੜਪਦੀ ਲੋਥਵਲ ਸਲਵਾਨ ਪਿੱਠ ਕਰਕੇ ਖਲੋਤਾ ਹੈ ਸਾਰੇ ਪੰਡਾਲ ਵਿੱਚ ਇੱਕ ਕੋਰਲਾਹਟ ਮੱਚੀ ਹੋਈ ਹੈ ਇੱਕ ਤੇਜ਼ ਹਨੇਰੀ ਸਾਰੇ ਪੰਡਾਲ ਨੂੰ چیرਦੀ ਹੋਈ ਲੰਘ ਜਾਂਦੀ ਹੈ ਲੂਣਾ ਪੂਰਨ ਦੀ ਤੜਪ ਦੀ ਲੋਥ ਦੇ ਸਹਰਾਣੇ ਬੈਠੀ ਰੋਈ ਜਾਂਦੀ ਹੈ ਸ਼ੁਕਰੀਆ ਦੋਸਤੋ